ਜਿਹੜੇ ਪਬਲਿਕ ਕੋਲੇਜ ਸਮਾਣਾ ਦੇ ਪੜ੍ਹਨ ਵਾਲੇ ਵਿਦਿਆਰਥੀ ਹੈ, ਤੁਸੀਂ ਦੇਖੋ ਉਹਨਾਂ ਨੇ ਸਟਾਲਾਂ ਲਾਈਆਂ ਔਰ ਖੁਦ ਤਿਆਰ ਕੀਤੇ, ਜੋ ਕਿ ਮਾਰਕੀਟ ਦੇ ਵਿੱਚ ਤੁਸੀਂ ਜਾ ਕੇ ਖਰੀਦੋਗੇ। ਇਹ ਕਢਾਈ ਕੇ ਇਹ ਪ੍ਰਿੰਟਿੰਗ ਵੀ ਕੀਤੀ ਹੋਈ ਹੈ। ਇਸ ਬੱਚੇ ਨਾਲ ਗੱਲਬਾਤ ਕਰਦੇ, ਬੇਟਾ ਕੀ ਨਾਮ ਤੁਹਾਡਾ? ਅਮਨਦੀਪ ਕੌਰ ਸਰ। ਅਮਨਦੀਪ ਜੀ, ਤੁਸੀਂ ਇਹ ਕਿਆ ਕਿਆ ਚੀਜ਼ ਤਿਆਰ ਕੀਤੀ ਹੈ, ਕੀ ਮਕਸਦ ਹੈ ਇਹਦਾ? ਸਰ ਮੈਂ ਫੈਬਰਿਕ ਪੇਂਟਿੰਗ ਸਟਾਰਟ ਕਰਦੀ ਹਾਂ, ਜਿੱਦਾਂ ਮੇਰੇ 'ਚ ਸਕਿੱਲ ਹੈਗੀ ਹੈ, ਮੈਂ ਸਿੱਖ ਰਹੀ ਹਾਂ ਇਸ ਚੀਜ਼ ਨੂੰ, ਅਤੇ ਮੈਂ ਚਾਹੁੰਦੀ ਹਾਂ ਹੁਣ ਵੀ ਲੋਕ ਇਸ ਚੀਜ਼ ਨੂੰ ਦੇਖਣ, ਅਤੇ ਜਿਵੇਂ ਉਹਨਾਂ ਦੀ ਪ੍ਰੈਫਰੈਂਸ ਹੁੰਦੀ ਹੈ। ਕਿਹੜੇ ਕਲਾਸ 'ਚ ਪੜ੍ਹ ਰਹੇ ਤੁਸੀਂ? MCOM 1 ਦੀ ਸਟੂਡੈਂਟ ਹਾਂ ਸਰ, ਮੈਂ ਪਬਲਿਕ ਕਾਲਜ ਦੀ। ਹਾਂਜੀ, ਇਹ ਜਿਹੜੀ ਫੈਬਰਿਕ ਪੇਂਟਿੰਗ ਹੈ, ਇਸ ਦੇ ਨਾਲ ਕਿਸ ਤਰ੍ਹਾਂ ਕੰਮ ਮਿਲਦਾ ਹੈ ਆਉਣ ਵਾਲੇ ਸਮੇਂ 'ਚ, ਜਿਸ ਤਰ੍ਹਾਂ ਤੁਸੀਂ ਬਾਅਦ ਲੇ ਰਹੇ ਹੋ? ਸਰ ਦੇਖੋ, ਜਿਵੇਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਹਾਂ, ਫੈਸ਼ਨ ਡਿਜ਼ਾਇਨਿੰਗ ਹੈ ਜਿਹੜਾ ਬਹੁਤ ਅੱਗੇ ਤੱਕ ਜਾ ਰਿਹਾ ਹੈਗਾ, ਇਹ ਸਭ ਤੋਂ ਬੈਸਟ ਸਕੋਪ ਆ ਅੱਜ ਦੇ ਟਾਈਮ ਦੇ ਵਿੱਚ, ਤਾਂ ਮੈਂ ਇਸ ਦੇ ਵਿੱਚ ਫੀਲਡ ਦੇ ਵਿੱਚ ਅੱਗੇ ਵਧਣਾ ਚਾਹੁੰਦੀ ਹੈਗੀ, ਅਤੇ ਮੇਰੇ ਜਿਹੜੇ ਰੇਟ ਨੇ ਬਹੁਤ ਰੀਜ਼ਨੇਬਲ ਨੇ ਐਜ਼ ਕੰਪੇਅਰ ਟੂ ਮਾਰਕੀਟ। ਸੋ ਮੈਂ ਦੇਖਦੀ ਹਾਂ ਵੀ ਇੱਥੇ ਲੋਕ ਦੇਖਣ ਮੇਰਾ ਕੰਮ, ਜਿਹਨੂੰ ਪਸੰਦ ਆਉਂਦਾ ਉਹ ਮੈਨੂੰ ਆਰਡਰ ਦੇਣ, ਅਤੇ ਮੈਂ ਉਹਨਾਂ ਦੇ ਆਰਡਰ ਦੇ ਹਿਸਾਬ ਨਾਲ, ਪ੍ਰੈਫਰੈਂਸ ਦੇ ਹਿਸਾਬ ਨਾਲ ਤਿਆਰ ਕਰਾਂਗੀ। ਤੁਸੀਂ ਘਰ ਬੈਠੇ ਰੋਜ਼ਗਾਰ ਪੈਦਾ ਕਰ ਸਕਦੇ? ਹਾਂਜੀ, ਨੌਜਵਾਨ ਆਪਣੇ ਘਰ ਬੈਠ ਕੇ ਰੋਜ਼ਗਾਰ ਪੈਦਾ ਕਰ ਸਕਦੇ ਹੈ। ਤੁਸੀਂ, ਇਹ ਤਾਂ ਫੈਬਰਿਕ ਪੇਂਟਿੰਗ ਸੀ, ਇਨ ਬੱਚਿਆਂ ਨਾਲ ਗੱਲਬਾਤ ਕਰਦੇ, ਬੇਟਾ ਕੀ ਨਾਮ ਤੁਹਾਡਾ? ਨਿਧੀ। ਹਾਂ, ਤੁਸੀਂ ਕਿਆ ਬਣਾ ਰਹੇ ਹੋ ਕਰਦੇ? ਮਤਲਬ ਤੁਸੀਂ ਤਾਂ ਮਾਰਕੀਟ ਵਿੱਚ ਜਾ ਕੇ ਆਪਾਂ ਖਾਂਦੇ ਹਾਂ ਕੋਈ ਸਵਾਦਿਸ਼ਟ ਚੀਜ਼ਾਂ, ਨਮਕੀਨ, ਤੁਸੀਂ ਕਿਆ ਕਿਆ ਬਣਾਇਆ? ਸਰ ਅਸੀਂ ਗੋਲ ਗੱਪੇ ਅਤੇ ਦਹੀਂ ਪੱਲੇ ਬਣਾਏ ਨੇ, ਮਤਲਬ ਪੂਰੀ ਪ੍ਰੋਪਰ ਹਾਈਜੀਨਿਕ ਨਾਲ। ਮਤਲਬ ਤੁਸੀਂ ਆਪ ਬਣਾਏ? ਹਾਂਜੀ ਸਰ, ਆਪ ਬਣਾਏ ਨੇ। ਅਤੇ ਬਾਜ਼ਾਰ ਤੋਂ ਮਤਲਬ ਪੈਸੇ ਦੀ ਬੱਚਤ ਵੀ ਕਰੋਗੇ? ਯੈਸ ਸਰ, ਯੈਸ ਸਰ। ਦੇਖੋ ਗੁੜੀਆ, ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਨੇ ਕਿਆ ਕਿਆ ਚੀਜ਼ ਤਿਆਰ ਕੀਤੀ ਹੈ। ਬੇਟਾ ਕੀ ਨਾਮ ਤੁਹਾਡਾ? ਸਰ, ਮਾਈ ਨੇਮ ਇਜ਼ ਮਨਜਿੰਦਰ ਕੌਰ। ਹਾਂ ਮਨਜਿੰਦਰ, ਕੀ ਤਿਆਰ ਕੀਤਾ? ਸਰ, ਮੈਂ ਇਹਦੇ ਵਿੱਚ ਮਸ਼ੀਨ ਵਰਕ ਅਤੇ ਸਟਿਚਿੰਗ ਸ਼ੋਅ ਕੀਤੀ ਹੈ, ਇਹਦੇ ਵਿੱਚ ਮੇਰੇ ਸੈਂਪਲਸ ਨੇ, ਤੁਸੀਂ ਆਪਣੀ ਚੋਇਸ, ਹਾਂਜੀ ਹਾਂਜੀ ਸਰ, ਆਪਣੀ ਚੋਇਸ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹਾਂ ਸਰ। ਲੇਡੀ ਸੂਟ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਆਪਣੀ ਚੋਇਸ ਕਿਵੇਂ ਤਾਂ ਕਢਾਈ ਮਸ਼ੀਨ ਰਾਹੀਂ ਕੀਤੀ ਜਾਂਦੀ ਹੈ, ਔਰ ਇਹ ਪੇਂਟਿੰਗ ਦੇਖੋ ਤੁਸੀਂ ਵਿਦਿਆਰਥੀਆਂ ਦੀ ਕਿੰਨੀ, ਮਤਲਬ ਮਨਮੋਹਕ, ਜਿਹੜੇ ਇਹ ਜਿਹੜੇ ਪੈਨਸਿਲ ਵਰਕ ਹੈ ਉਹ ਇੱਕ ਦੇਖਣ ਵਾਲਾ ਹੈ। ਗੱਲਬਾਤ ਕਰਦੇ ਇਸ ਵਿਦਿਆਰਥਣ ਨਾਲ, ਬੇਟਾ ਕੀ ਨਾਮ ਤੁਹਾਡਾ? ਕਰੁਣਾ ਸ਼ਰਮਾ। ਕਰੁਣਾ ਸ਼ਰਮਾ, ਹਾਂ ਬੇਟਾ, ਤੁਸੀਂ ਇਹ ਚੀਜ਼ਾਂ ਬਣਾਈ, ਖੁਦ ਬਣਾਈਆਂ? ਹਾਂਜੀ ਸਰ, ਸਭ ਹੈਂਡ ਪੇਂਟਿਡ ਹੈ, ਐਂਡ ਆਪਕੋ ਅਗਰ ਕਿਸੀ ਨੇ ਪੋਰਟਰੇਟ ਬਨਵਾਨਾ ਹੈ ਤੋ ਆਪ ਮੁਝੇ ਆਰਡਰ ਵੀ ਦੇ ਸਕਦੇ ਹੈ, ਐਸੇ ਪੈਨਸਿਲ ਪੋਰਟਰੇਟ ਬਨਵਾਨੇ ਹੈ, ਐਸੇ ਕੈਨਵਸਿਸ ਬਨਵਾਨੇ ਹੈ, ਤੋ ਮੈਂ ਬਣਾਤੀ ਵੀ। ਕਿਹਦੀ ਕਿਹਦੀ ਤੁਸੀਂ ਬਣਾਈ ਹੈ, ਜਿਹੜੀ ਪੇਂਟਿੰਗ ਕੀਤੀ ਹੈ? ਸਰ, ਮੈਨੇ ਟੀਚਰਸ ਕੇ ਵੀ ਕਈਓ ਕੋ ਗਿਫਟ ਕੀ ਹੈ, ਐਂਡ ਮੋਸਟਲੀ ਫੈਮਿਲੀ ਮੈਂਬਰਸ ਕੋ, ਐਂਡ ਕਾਫੀ ਚੀਫ ਗੈਸਟ ਕੋ ਵੀ ਗਿਫਟ ਕੀ ਹੈ ਮੈਨੇ, ਐਂਡ ਮੋਰ ਓਵਰ ਮੈਨੇ ਸਕੀਚਿੰਗਸ ਬਣਾਏ ਹੈ, ਮਿੰਨੀ ਪੇਂਟਿੰਗਸ ਹੈ ਵੋ, ਐਂਡ ਕੋਸ਼ੀਟ ਵਾਲੇ ਇਹ ਸਭ। ਦੇਖੋ ਪੇਂਟਿੰਗ ਦੇ ਨਾਲ ਨਾਲ ਜਿਹੜੇ ਕੀ ਵਾਲੇ ਜਿਹੜੇ ਛੱਲੇ ਹੈ ਉਹ ਵੀ ਬਣਾਏ ਹੈ, ਔਰ ਕਈ ਤਰ੍ਹਾਂ ਦੀ ਚੀਜ਼ਾਂ ਇਸ ਬੱਚੇ ਵੱਲੋਂ ਬਣਾਈ ਗਈ ਹੈ। ਬੇਟਾ ਤੁਸੀਂ ਦੇਖ ਰਹੇ ਹੋ ਪ੍ਰਦਰਸ਼ਨੀ, ਕਿਵੇਂ ਲੱਗ ਰਹੀ ਹੈ ਪ੍ਰਦਰਸ਼ਨੀ ਤੁਹਾਨੂੰ? ਸਰ, ਬਹੁਤ ਵਧੀਆ ਲੱਗ ਰਿਹਾ, ਸਾਨੂੰ ਵੀ ਵੇਖ ਕੇ ਖੁਸ਼ੀ ਹੋ ਰਹੀ ਹੈ, ਬੱਚੇ ਕਹਿੰਦੇ ਸਾਨੂੰ ਵੀ ਇਨੀਸ਼ੀਏਟਿਵ ਮਿਲੇ ਵੀ ਅਸੀਂ ਵੀ ਅੱਗੇ ਤੋਂ ਇਹ ਕੁਛ ਕਰੀਏ, ਬਹੁਤ ਖੁਸ਼ੀ। ਕੀ ਕੀ ਬਣਾਇਆ ਬੱਚਿਆਂ ਨੇ ਬੇਟਾ, ਤੁਹਾਡਾ ਕੀ ਨਾਮ? ਜਸ਼ਨਪ੍ਰੀਤ। ਹਾਂ ਜਸ਼ਨ, ਕੀ ਬਣਾਇਆ ਤੁਸੀਂ? ਪੇਂਟਿੰਗਸ ਹੋ ਗਈਆਂ, ਅਸੀਂ ਕੱਪੜੇ 'ਤੇ ਉਹਨਾਂ ਨੇ ਆਪਣੀ ਆਪਣੀ ਕਲਾਕਾਰੀ ਦਿਖਾਈ ਹੋਈ ਹੈ, ਜਿਵੇਂ ਉੱਧਰ ਦੀਵੇ ਹੋ ਗਏ, ਬਾਕੀ ਖਾਣ ਪੀਣ ਦਾ ਹੋ ਗਿਆ, ਬਹੁਤ ਵਧੀਆ ਹੋ ਗਿਆ ਸਰ। ਖਾਣ ਪੀਣ ਦਾ ਸਮਾਨ ਆਪ ਹੀ ਤਿਆਰ ਕਰਨ ਲੱਗੇ ਤੁਸੀਂ? ਨਹੀਂ ਸਰ। ਦੇਖੋ ਬੱਚੇ ਕਿਸ ਤਰ੍ਹਾਂ ਕਿੰਨੇ ਉਤਸ਼ਾਹਿਤ ਹੈ, ਔਰ ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਵੱਲੋਂ ਦੇਖੋ ਇਹ ਪੀਜ਼ਾ ਬਣਾਇਆ ਜਾ ਰਿਹਾ ਹੈ, ਪੀਜ਼ਾ। ਹਾਂ ਬੇਟਾ, ਕੀ ਨਾਮ ਤੁਹਾਡਾ? ਰਵਜੋਤ ਕੌਰ। ਰਵਜੋਤ, ਤੁਸੀਂ ਪੀਜ਼ਾ ਬਣਾ ਰਹੇ ਹੋ? ਹਾਂਜੀ। ਆਪ ਬਣਾ ਰਹੇ ਹੋ? ਹਾਂਜੀ, ਆਪ ਬਣਾ ਰਹੀ ਹਾਂ। ਜੀ, ਬਣਾ ਬਣਾ ਕੇ ਖਵਾਉਂਦੇ ਹੋ? ਹਾਂਜੀ। ਇਹਦੇ ਕੀ ਫਾਇਦੇ ਹੋਣੇ ਆਉਣ ਵਾਲੇ ਟਾਈਮ 'ਚ ਤੁਹਾਨੂੰ? ਮਤਲਬ ਖੁਦ ਕਰ ਰਹੇ ਹੋ ਤਿਆਰ ਤੁਸੀਂ? ਹਾਂਜੀ ਹਾਂ। ਇਹ ਦੇਖੋ ਬੱਚਿਆਂ ਵੱਲੋਂ ਖਾਣ ਦਾ ਸਮਾਨ, ਇਹ ਤੁਸੀਂ ਦੇਖ ਰਹੇ ਹੋ ਬ੍ਰੈਡ ਨਾਲ ਇਹਨਾਂ ਦਾ, ਜਿਸ ਤਰ੍ਹਾਂ ਇਹ ਕਈ ਤਰ੍ਹਾਂ ਕੀ ਮਤਲਬ ਖਾਣ ਵਾਲੀ ਚੀਜ਼ਾਂ ਬੱਚਿਆਂ ਵੱਲੋਂ ਤਿਆਰ ਕੀਤੀ ਜਾ ਰਹੀ ਹੈ। ਕੋਈ ਕੇਕ ਬਣਾ ਰਿਹਾ, ਕੋਈ ਪੇਸਟਰੀ ਬਣਾ ਰਿਹਾ, ਇਹਨ ਬੱਚਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂ ਬੇਟਾ, ਤੁਸੀਂ ਕੀ ਬਣਾ ਰਹੇ ਹੋ? ਅਸੀਂ ਕੇਕ ਬਣਾਏ ਸਰ, ਪੇਸਟਰੀਜ਼ ਬਣਾਏ ਨੇ, ਸੈਂਡਵਿਚ ਬਣਾਏ ਨੇ, ਮਸਾਲਾ ਲੱਸੀ ਬਣਾਈ ਹੈ, ਹੋਮਮੇਡ ਸੇਵੀਆਂ ਬਣਾਈਆਂ ਨੇ।
ਇਹ ਦੇਖੋ ਤੁਸੀਂ ਬੱਚਿਆਂ ਵੱਲੋਂ ਇਹ ਕਈ ਤਰ੍ਹਾਂ ਦੀ ਚੀਜ਼ਾਂ ਤਿਆਰ ਕੀਤੀਆਂ ਗਈਆਂ ਜਿਹੜੀ ਕਿ ਮਾਰਕੀਟ 'ਚ ਕਾਫ਼ੀ ਕੋਸਟਲੀ ਮਿਲਦੀਆਂ, ਲੇਕਿਨ ਇਹਨਾਂ ਨਾਲ ਗੱਲਬਾਤ ਕਰਦੇ ਬੱਚੇ ਨਾਲ। ਬੇਟਾ ਕੀ ਨਾਮ ਤੁਹਾਡਾ? ਸੰਚਿਤਾ। ਸਰ ਮੈਨੇ ਇੱਕ ਤਾਂ ਬਰਾਊਨੀ ਬਣਾਈ ਹੈ, ਬਿਸਕੋਫ ਪੁਡਿੰਗ ਬਣਾਈ ਹੈ, ਅਤੇ ਮੈਨੇ ਚੋਕਲੇਟ ਮੂਸ ਕੇਕ ਬਣਾਇਆ ਅਤੇ ਡਰਾਈ ਕੇਕ। ਇਹ ਮੈਨੇ ਉਰੇ ਸੇਲ ਕਰਨ ਲਈ ਬਣਾਈ ਹੈ। ਮੈਂ ਇਸ ਕਾਲਜ ਦੀ ਸਟੂਡੈਂਟ ਹਾਂ। ਕਿਹੜੀ ਕਲਾਸ 'ਚ ਪੜ੍ਹ ਰਹੇ ਹੋ? BBA ਸੈਕਿੰਡ ਈਅਰ। ਦੇਖੋ ਬੱਚੇ ਪੜ੍ਹਾਈ ਦੇ ਨਾਲ ਨਾਲ ਆਪਣੇ ਘਰ ਆਪਣਾ ਕਿੱਤਾ ਵੀ ਸਿੱਖ ਰਹੇ ਹੈ, ਔਰ ਇਹ ਤੁਸੀਂ ਦੇਖੋ ਵੀ ਬੱਚਿਆਂ ਵੱਲੋਂ ਮਹਿੰਦੀ ਵੀ ਲਾਈ ਜਾ ਰਹੀ ਹੈ, ਜਿਹੜਾ ਅੱਜ ਕੱਲ੍ਹ ਬਿਊਟੀ ਦਾ ਵੀ ਕਾਫ਼ੀ ਪ੍ਰਚਾਰ ਹੈ। ਇਸੀ ਲਈ ਇਹ ਵਿਦਿਆਰਥਣਾਂ ਵੱਲੋਂ ਆਪਣੇ ਮੈਡਮ ਦੇ ਜਿਹੜੇ ਹੱਥਾਂ 'ਤੇ ਨਖੁੰਨਾਂ 'ਤੇ ਉਸ ਉਹਨੂੰ ਸਿੰਗਾਰਿਆ ਜਾ ਰਿਹਾ। ਤੁਸੀਂ ਜਿਹੜੀ ਤੁਹਾਡੇ ਸਟੂਡੈਂਟ ਹੈ ਮੈਡਮ, ਕਿਆ ਕਹੋਗੇ? ਹਾਂਜੀ, ਬੱਚਿਆਂ ਦੀ ਬਹੁਤ ਵਧੀਆ ਕੋਸ਼ਿਸ਼ ਹੈਗੀ। ਸਾਰਾ ਸਮਾਨ ਉਹਨਾਂ ਨੇ ਆਪਣੇ ਹੱਥਾਂ ਨਾਲ ਬਹੁਤ ਸੋਹਣਾ ਬਣਾਇਆ, ਜਿਨ੍ਹਾਂ ਦੇ ਵਿੱਚ ਹੈਗਾ ਮਤਲਬ ਬੋਟਲਸ ਨੂੰ ਪੇਂਟ ਕਰਕੇ ਬਣਾਇਆ ਉਹਨਾਂ ਨੇ, ਈਅਰਿੰਗ ਬਣਾਏ ਹੈ, ਹੇਅਰ ਬੈਂਡ, ਰਬੜ ਬੈਂਡ, ਖਾਣ ਦੀਆਂ ਸਮਾਨ, ਕੇਕ ਵਗੈਰਾ, ਪੇਸਟਰੀਜ਼ ਬਹੁਤ ਅੱਛੀਆਂ ਬਣਾਈਆਂ ਨੇ, ਅਤੇ ਆ ਬੱਚੀਆਂ ਨੇਲ ਆਰਟ ਕਰਦੀਆਂ ਪਈਆਂ ਨੇ, ਇਹ ਵੀ ਬਹੁਤ ਸੋਹਣਾ। ਖਾਸ ਤੌਰ 'ਤੇ ਲੜਕੀ ਨੂੰ ਇਹ ਜਿਹੜੀ ਚੀਜ਼ਾਂ ਘਰ ਦੇ ਵਿੱਚ ਆਉਣ ਸਿੱਖਣੀ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਲਾਈਫ ਦੇ ਵਿੱਚ ਉਹਦਾ ਫਾਇਦਾ ਹੁੰਦਾ। ਬੇਟਾ ਕੀ ਨਾਮ ਤੇਰਾ? ਗੁਰਲੀਨ। ਗੁਰਲੀਨ, ਹਾਂਜੀ। ਹਾਂ, ਕਿੱਥੋਂ ਸਿੱਖਿਆ ਤੁਸੀਂ? ਕਿਹੜੀ ਕਲਾਸ 'ਚ ਪੜ੍ਹਦੇ ਹੋ? ਸਰ BCA ਫਸਟ ਈਅਰ। BCA ਫਸਟ ਈਅਰ, ਅਤੇ ਬਿਊਟੀ ਦਾ ਵੀ ਕੰਮ ਕਰ ਲੈਂਦਾ? ਹਾਂਜੀ। ਕਿੰਨੇ ਟਾਈਮ ਤੋਂ ਕਰ ਰਹੇ ਹੋ? ਸਰ 1 ਈਅਰ ਤੋਂ। ਦੇਖੋ ਵਿਦਿਆਰਥੀ ਨੂੰ ਕਿੰਨਾ ਉਹ ਹੈ, ਔਰ ਇਹਨਾਂ ਜਿਹੜੇ ਵਿਦਿਆਰਥੀਆਂ ਨੇ ਚੀਜ਼ਾਂ ਤਿਆਰ ਕੀਤੀਆਂ ਉਹਨੂੰ ਦੇਖ ਵੀ ਰਹੇ, ਬੜੇ ਧਿਆਨ ਨਾਲ ਉਸਨੂੰ ਦੇਖਿਆ ਜਾ ਰਿਹਾ ਹੈ, ਮੈਡਮਾਂ ਵੱਲੋਂ ਵੀ ਦੇਖਿਆ ਜਾ ਰਿਹਾ, ਬੱਚਿਆਂ ਨੂੰ ਗੱਲਬਾਤ ਕਰਦੇ। ਬੇਟਾ ਕੀ ਨਾਮ ਤੇਰਾ? ਸਰ ਮੇਰਾ ਰੈਜ਼ਿਨ ਆਰਟ ਦਾ ਕੰਮ ਹੈ, ਮਤਲਬ ਕਸਟਮਾਈਜੇਸ਼ਨ, ਨਾਮ ਵਾਲੇ ਛੱਲੇ ਜਾਂ ਫਰੇਮ, ਜਿਵੇਂ ਮੰਤਰ ਵਾਲੇ ਫਰੇਮ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਐਵੇਂ ਜੇ ਕੁਛ ਵੀ ਕਿਸੇ ਬਰਥਡੇ ਵਗੈਰਾ 'ਤੇ ਗਿਫਟ ਕਰਨ ਲਈ ਐਵੇਂ ਬਣਵਾ ਸਕਦੇ ਹੋ। ਤੁਸੀਂ ਆਪਣੇ ਬਰਥਡੇ 'ਤੇ ਕੋਈ ਚੀਜ਼ ਗਿਫਟ ਬਣਵਾਉਣੀ ਹੋਵੇ ਤਾਂ ਇਹ ਵਿਦਿਆਰਥੀਆਂ ਤੋਂ ਤੁਸੀਂ ਬਣਵਾ ਸਕਦੇ ਹੋ, ਔਰ ਵਿਦਿਆਰਥੀਆਂ ਵੱਲੋਂ ਜਿਹੜੀ ਚੀਜ਼ਾਂ ਤਿਆਰ ਕੀਤੀ ਜਾਏ, ਤੁਸੀਂ ਦੇਖੋ ਇਹ ਰੁਮਾਲ ਨੇ ਇਹਦੀ ਕਢਾਈ ਕੀਤੀ ਗਈ ਹੈ, ਮੋਮਬੱਤੀਆਂ, ਦੀਵਾਲੀ ਆ ਰਹੀ ਹੈ, ਔਰ ਇਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ। ਬੇਟਾ ਕੀ ਨਾਮ ਤੇਰਾ? ਗੁਰਲੀਨ ਕੌਰ। ਗੁਰਲੀਨ, ਹਾਂਜੀ। ਕਿਹੜੀ ਕਲਾਸ 'ਚ ਪੜ੍ਹ ਰਹੇ ਹੋ? ਮੈਂ BBA ਸੈਕਿੰਡ ਈਅਰ। ਸੈਕਿੰਡ ਈਅਰ, ਕਿਆ ਕਿਆ ਬਣਾਇਆ ਤੁਸੀਂ? ਬੋਜ਼ ਬਣਾਈਆਂ ਨੇ, ਕੈਂਡਲਸ ਪੇਂਟ ਕੀਤਾ ਹੈ, ਔਰ ਔਰਾ ਕਲਿੱਪ ਆਰਟਸ ਬਣਾਈਆਂ ਨੇ। ਸਿੱਖੇ ਕਿੱਥੋਂ ਤੁਸੀਂ ਇਹ ਕੰਮ? ਇਹ ਖੋਦੀ ਖੋਦੀ ਹਾਂਜੀ। ਕੋਈ ਨਾਲ ਦੇ ਸਾਥੀ ਫਰੈਂਡ ਤੁਹਾਡੇ ਉਹਨਾਂ ਨੇ ਸਿੱਖਿਆ? ਨਹੀਂ ਨਹੀਂ, ਖੋਦੀ। ਦੇਖੋ ਵਿਦਿਆਰਥੀ ਕਿੰਨੇ ਮਤਲਬ ਹਿੰਮਤ ਕਰ ਰਹੇ ਹੈ, ਔਰ ਲਗਾਤਾਰ ਇਹ ਕੰਮ ਇਹਨਾਂ ਵੱਲੋਂ ਕੀਤਾ ਜਾ ਰਿਹਾ, ਕੇਕ ਬਣਾਈ ਹੈ ਬੱਚਿਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਗੁਰਲੀਨ ਕੌਰ। ਹਾਂਜੀ ਹਾਂਜੀ। ਕਿਆ ਬਣਾਇਆ? ਅਸੀਂ ਬਣਾਇਆ ਕੇਕ ਪੌਪਸ ਬਣਾਏ ਨੇ, ਚੋਕਲੇਟ ਵਾਲਟ ਬਰਾਊਨੀ ਬਣਾਈ ਹੈ, ਇੱਕ ਕੇਕ ਪੇਸਟਰੀਜ਼ ਨੇ। ਕੀ ਰੇਟ ਰੱਖੇ ਇਹਨਾਂ ਦੇ? ਕੇਕ ਪੌਪ ਦਾ 20 ਰੁਪੀਜ਼ ਹੈ, ਚੋਕਲੇਟ ਵਾਲਨਟ ਬਰਾਊਨੀ ਦਾ 50 ਰੁਪੀਜ਼ ਹੈ, ਅਤੇ ਕੇਕ ਪੇਸਟਰੀ 30 ਰੁਪੀਜ਼ ਦੀ ਹੈ। ਆਪਣੇ ਕੀ ਬਣਾਇਆ ਬੇਟਾ? ਸਰ ਸਭ ਕੁਝ ਅਸੀਂ ਇਕੱਠੇ। ਤੁਹਾਡੇ ਗਰੁੱਪ 'ਚ ਕਿੰਨੇ ਬੱਚੇ ਹੈ? ਅਸੀਂ 6 ਬੱਚੇ। ਸਾਰੇ ਨਾਲ? ਹਾਂਜੀ। ਦੇਖੋ ਗਰੁੱਪ ਬਣਾ ਕੇ ਇਹ ਵਿਦਿਆਰਥੀਆਂ ਵੱਲੋਂ ਇਹ ਜਿਹੜਾ ਖਾਣ ਪੀਣ ਦਾ ਸਮਾਨ ਹੈ, ਵਿਦਿਆਰਥੀ ਖਾ ਵੀ ਰਹੇ ਹੈ, ਦੇਖੋ ਟੇਸਟ ਵੀ ਲੈ ਰਹੇ ਹੈ, ਵੀ ਕਿਵੇਂ ਦਾ ਬਣਿਆ, ਕਿਸ ਤਰ੍ਹਾਂ ਬਣਿਆ ਬੇਟਾ, ਤੁਸੀਂ ਖਾ ਰਹੇ ਹੋ? ਬਹੁਤ ਵਧੀਆ ਬਣਿਆ, ਬਹੁਤ ਟੇਸਟੀ ਬਣਿਆ। ਵਿਦਿਆਰਥੀਆਂ ਕੇ ਜਿਹੜੇ ਸਾਥੀਆਂ ਨੇ ਖਾਣ ਪੀਣ ਦਾ ਸਮਾਨ ਬਣਾਇਆ ਉਹ ਬੜਾ ਟੇਸਟੀ ਹੈ, ਇਹਨਾਂ ਵੱਲੋਂ ਕਿਹਾ ਜਾ ਰਿਹਾ। ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਪ੍ਰਿੰਸੀਪਲ ਸਾਹਿਬ ਨੂੰ ਪੁੱਛਦੇ। ਮੈਡਮ ਹਰਕੀਰਤਨ ਖੜੇ ਹੈ, ਮੈਡਮ ਜੀ, ਮੈਡਮ ਕਿਆ ਕਹੋਗੇ ਤੁਹਾਡੇ ਸਟੂਡੈਂਟਾਂ ਨੇ ਚੀਜ਼ਾਂ ਤਿਆਰ ਕੀਤੀਆਂ, ਇੱਕ ਪ੍ਰਤਿਭਾ ਮਤਲਬ ਉਜਾਗਰ ਹੋ ਰਹੀ ਹੈ? ਬਿਲਕੁਲ ਬਿਲਕੁਲ ਜੀ, ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ ਉਹਦੇ ਵਿੱਚ ਸਟੂਡੈਂਟਸ ਦੇ ਸਕਿੱਲ ਡਿਵੈਲਪਮੈਂਟ ਨੂੰ ਬਹੁਤ ਸਟ੍ਰੈਸ ਦਿੱਤਾ ਗਿਆ, ਅਤੇ ਅਸੀਂ ਇਹ ਜਿਹੜੀ ਐਗਜੀਬਿਸ਼ਨ ਹੈ ਉਸਦੇ ਅੰਡਰ ਲਗਾਈ ਹੈ, ਜਿਸ ਵਿੱਚ ਬੱਚੇ ਆਪਣਾ ਸਕਿੱਲ ਦਿਖਾ ਰਹੇ ਹੈ। ਅਸੀਂ ਇਹਨਾਂ ਨੂੰ ਫਰਦਰ ਟ੍ਰੇਨਿੰਗ ਵੀ ਦਾਂਗੇ, ਅਤੇ ਨਾਲ ਉਹਨਾਂ ਨੂੰ ਇੱਕ ਕਾਮਰਸ ਦੀ ਐਕਟੀਵਿਟੀ ਹੁੰਦੀ ਹੈ ਵੀ ਕਿਸ ਤਰ੍ਹਾਂ
ਚੀਜ਼ ਵੇਚਣੀ ਹੈ ਉਹ ਵੀ ਸਿਖਾ ਰਹੇ। ਠੀਕ ਹੈ ਪ੍ਰਿੰਸੀਪਲ ਸਾਹਿਬ, ਜਿਹੜੇ ਵਿਦਿਆਰਥੀ ਮੈਂ ਦੇਖ ਰਿਹਾ ਖਾਣ ਪੀਣ ਦੀਆਂ ਚੀਜ਼ਾਂ ਜਿਸ ਤਰ੍ਹਾਂ ਬਾਜ਼ਾਰਾਂ 'ਚ ਜਾਏ ਖਾਂਦੇ ਪੈਸਾ ਖਰਚ ਕਰਦੇ ਹੈ ਅਤੇ ਇਹ ਚੀਜ਼ਾਂ ਖੁਦ ਤਿਆਰ ਕਰ ਰਹੇ ਬੱਚੇ, ਇਹ ਸਭ ਤੋਂ ਪਹਿਲਾਂ ਤਾਂ ਕਮਰਸ ਡਿਪਾਰਟਮੈਂਟ, ਕੰਪਿਊਟਰ ਡਿਪਾਰਟਮੈਂਟ, ਮੈਨੇਜਮੈਂਟ ਡਿਪਾਰਟਮੈਂਟ ਉਹਨਾਂ ਨੂੰ ਮੁਬਾਰਕਬਾਦ ਹੈ। ਇਹ ਪਹਿਲੀ ਕਿਸਮ ਦਾ ਹੈ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਇਹਦੇ 'ਚ, ਜਿਹੜਾ ਹੈ ਬੱਚੇ ਮਾਰਕੀਟਿੰਗ ਕਰਨ ਦਾ ਵੀ ਸਿੱਖ ਰਹੇ ਨੇ ਅਤੇ ਆਪ ਬਣਾਉਣ ਦਾ ਵੀ ਸਿੱਖ ਰਹੇ ਨੇ। ਅੱਜ ਕੱਲ੍ਹ ਦਾ ਟਾਈਮ ਇਹ ਹੈ ਕਿ ਹੋਮਮੇਡ ਦਾ ਜਦੋਂ ਜ਼ਿਆਦਾ ਜਾ ਰਹੇ ਨੇ, ਇਸ ਲਈ ਬੱਚਿਆਂ ਨੂੰ ਮੁਬਾਰਕਬਾਦ ਹੈ। ਇਸ ਨੂੰ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਕਰਾਂਗੇ ਤਾਂ ਜੋ ਬੱਚਿਆਂ ਦੇ ਵਿੱਚ ਆਪਣਾ ਕੰਮ ਇੰਟਰਪ੍ਰਨਿਓਰਸ਼ਿਪ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਕਰ ਸਕੀਏ। ਨੌਜਵਾਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣੇ ਹੱਥ ਕਾ ਹੁਨਰ ਵੀ ਉਹਨਾਂ ਦੇ ਵਿੱਚ ਹੋਣਾ ਚਾਹੀਦਾ ਹੈ। ਉਸ ਦੇ ਲਈ ਸਰਕਾਰਾਂ ਵੀ ਜ਼ੋਰ ਲਾ ਰਹੀਆਂ ਔਰ ਉਸਦੇ ਚੰਗੇ ਸਿੱਟੇ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਵਿਦਿਆਰਥੀ ਪੜ੍ਹਾਈ ਦੇ ਨਾਲ ਇਹ ਚੀਜ਼ਾਂ ਵੀ ਸਿੱਖ ਰਹੇ। ਕਿਆ ਕਹੋਗੇ ਸੰਸੇਵ ਜੀ ਤੁਸੀਂ? ਇਹ ਬਹੁਤ ਚੰਗਾ ਲੱਗਿਆ ਕਿਉਂਕਿ ਪਹਿਲਾਂ ਬੱਚੇ ਵਿੱਦਿਆ ਲੈਣ ਆਉਂਦੇ ਸੀ ਪੜ੍ਹ ਕੇ, ਉਹਨਾਂ ਨੂੰ ਇੱਕੋ ਇੱਕ ਚੀਜ਼ ਲੱਗਦੀ ਸੀ ਕਿ ਅਸੀਂ ਨੌਕਰੀ ਲੈਣੀ ਹੈ, ਪਰ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ 'ਚ ਇੱਕ ਖਾਸ ਦਿਲਚਸਪੀ ਹੈ ਕਿ ਨੌਕਰੀ ਨਹੀਂ, ਅਸੀਂ ਬਿਜ਼ਨਸ ਵੀ ਕਰ ਸਕਦੇ ਹਾਂ ਜੋ ਉਹ ਸਾਡੇ 'ਚ ਟੈਲੈਂਟ ਹੈਗਾ, ਕਿਉਂਕਿ ਅਸੀਂ ਉਹਨਾਂ ਨੂੰ ਇਹ ਉਤਸ਼ਾਹਿਤ ਕਰ ਰਹੇ ਹਾਂ ਕਿ ਭਾਈ ਇਕੱਲੀ ਨੌਕਰੀ ਨਹੀਂ, ਤੁਹਾਡੇ ਅੰਦਰ ਹੋਰ ਬੜੀਆਂ ਕਲਾਵਾਂ ਨੇ, ਪ੍ਰਤਿਭਾ ਹੈ, ਤੁਸੀਂ ਉਹਨੂੰ ਨਿਖਾਰ ਕੇ ਵੀ ਆਪਣਾ ਜੀਵਨ ਵਧੀਆ ਢੰਗ ਨਾਲ ਜਿਉ ਸਕਦੇ ਹੋ। ਇਸ ਕਰਕੇ ਬੱਚੇ ਬਹੁਤ ਉਤਸ਼ਾਹਿਤ ਨੇ ਔਰ ਸਾਨੂੰ ਚੰਗੀ ਗੱਲ ਲੱਗੀ ਕਿ ਇਕੱਲੀ ਨੌਕਰੀ ਨਹੀਂ, ਉਹਨਾਂ ਦੇ ਜਿਉਣ ਲਈ ਹੋਰ ਵੀ ਬਹੁਤ ਸਾਰੇ ਰੁਜ਼ਗਾਰ ਦੇ ਸਾਧਨ ਹੈਗੇ ਨੇ ਔਰ ਇਹ ਬੱਚੇ ਸਮਝਣ ਲੱਗ ਗਏ ਔਰ ਅਸੀਂ ਬੱਚੇ ਬਹੁਤ ਸਾਰੇ ਦੇਖ ਰਹੇ ਹਾਂ ਬਹੁਤ ਵਧੀਆ ਅਤੇ ਨੌਜਵਾਨ ਸਮਝਣ ਲੱਗੇ ਹੈ ਵੀ ਜ਼ਿੰਦਗੀ ਦੇ ਵਿੱਚ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਉਹਨਾਂ ਨੂੰ ਕੁਛ ਹੋਰ ਵੀ ਆਉਣਾ ਚਾਹੀਦਾ ਤਾਂ ਕਿ ਉਹਨਾਂ ਦੀ ਜ਼ਿੰਦਗੀ ਇੱਕ ਚੰਗਾ ਜੀਵਨ ਉਹ ਬੀਤ ਸਕੇ। ਤੁਸੀਂ ਜਸਵਿੰਦਰ ਜੀ ਦੇਖੋ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜੇ ਬੱਚੇ ਹੈਗੇ ਆ ਉਹ ਵੱਧ ਤੋਂ ਵੱਧ ਜਿਹੜਾ ਹੈਗਾ ਆਪਣੇ ਸਕਿੱਲ ਜਿਹੜੇ ਹੈਗੇ ਸ਼ੋਅ ਕਰਨ ਤਾਂ ਜੋ ਅਸੀਂ ਉਹਨਾਂ ਨੂੰ ਉਹਨਾਂ ਸਕਿੱਲਸ ਦੇ ਵਿੱਚ ਹੀ ਅੱਗੇ ਟ੍ਰੇਨਡ ਕਰਕੇ ਮਾਰਕੀਟ ਦੇ ਭੇਜ ਸਕੀਏ ਤਾਂ ਜੋ ਉੱਥੇ ਜਾ ਕੇ ਜਿਹੜਾ ਹੈਗਾ ਉਹ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਸਕਣ। ਕਈ ਸਟੂਡੈਂਟ ਇੱਥੇ ਐਸੇ ਹੈਗੇ ਜਿਹੜੇ ਪਹਿਲਾਂ ਹੀ ਹੈ ਜਿਹੜਾ ਆਪਣਾ ਬਿਜ਼ਨਸ ਚਲਾ ਰਹੇ ਹੈ, ਉਹ ਆਪਣੇ ਆਪ ਪਹਿਲਾਂ ਹੀ ਔਨਲਾਈਨ ਜਿਹੜਾ ਹੈਗਾ ਆਪਣਾ ਸਮਾਨ ਵੇਚ ਰਹੇ ਹੈ, ਕਈ ਜਿਹੜੇ ਹੈਗੇ ਆਪਣੀਆਂ ਦੁਕਾਨਾਂ 'ਤੇ ਜਾਂ ਆਪਣੇ ਘਰਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਹੈ। ਸਾਨੂੰ ਇਹ ਦੇਖ ਕੇ ਬੜੀ ਖੁਸ਼ੀ ਹੋਈ ਕਿ ਬਹੁਤ ਸਾਰੇ ਬੱਚਿਆਂ ਨੇ ਬਹੁਤ ਘੱਟ ਟਾਈਮ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਜਿਹੜਾ ਹੈਗਾ ਰਿਸਪੋਂਸ ਦਿੱਤੀ ਹੈ। ਸਾਡਾ ਗੁਜ਼ਾਰਾ ਹੋਏਗਾ ਕਿ ਅੱਗੇ ਤੋਂ ਵੀ ਜਿਹੜਾ ਹੈਗਾ ਇੱਦਾਂ ਦਾ ਬੱਚਿਆਂ ਦਾ ਪੇਰੈਂਟ ਜਿਹੜਾ ਹੈਗਾ ਉਹ ਸਾਹਮਣੇ ਲੈ ਕੇ ਆਏ। ਬੱਚਿਆਂ ਵਿੱਚ ਛੁਪੀ ਜਿਹੜੀ ਸਪਿਰਤਵ ਹੈ ਉਸਨੂੰ ਉਜਾਗਰ ਕਰਨ ਦੇ ਲਈ ਇੱਕ ਪ੍ਰਯਾਸ ਹੈ ਪਬਲਿਕ ਕੋਲ ਸਮਾਣਾ ਦਾ, ਮੈਨੇਜਮੈਂਟ ਦਾ, ਪ੍ਰਿੰਸੀਪਲ ਸਾਹਿਬ ਦਾ ਔਰ ਪ੍ਰੋਫੈਸਰਾਂ ਦਾ। ਵਿਦਿਆਰਥੀ ਆਪਣੇ ਜੀਵਨ ਦੇ ਵਿੱਚ ਖਾਲੀ ਪੜ੍ਹਾਈ ਦੇ ਬਾਅਦ ਸਰਕਾਰੀ ਨੌਕਰੀ ਪਾਸੇ ਨਾ ਭੱਜਣ, ਉਹਨਾਂ ਦੇ ਵਿੱਚ ਇੱਕ ਹੁਨਰ ਹੱਥ ਦੇ ਵਿੱਚ ਹੋਣਾ ਚਾਹੀਦਾ ਹੈ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਣ।